ਨਵਾਂ ਆਈਪੈਡ ਬਾਏ ਕਰ ਲਿਆ ਤੇ ਫਿਰ ਵੇਟ ਕੀਦੀ ਆ, ਬਾਕਸ ਨੂੰ ਅਨਬਾਕਸ ਕਰੋ ਤੇ ਪਾਵਰ ਔਨ ਕਰੋ। ਸੌਰੀ, ਇਹ 10 ਸੈਟਿੰਗਸ ਪਹਿਲਾਂ ਹੀ ਕਰ ਲਓ, ਨਹੀਂ ਤਾਂ ਆਈਪੈਡ ਸਿਰਫ ਨੈਟਫਲਿਕਸ ਮਸ਼ੀਨ ਬਣ ਕੇ ਰਹਿ ਜੂ। ਮੈਨੂੰ ਕਿਵੇਂ ਪਤਾ ਦੋ ਔਨ ਕਰਦਾ, ਸੋ ਆਈ ਨੋ ਕੀ ਕਰਨਾ ਹੈ ਇੱਥੇ। ਲੈਟਸ ਟਾਕ ਅਬਾਊਟ ਇਟ। ਸਭ ਤੋਂ ਪਹਿਲਾਂ ਬੈਟਰੀ ਸੈਟਿੰਗ। ਆਈਪੈਡ ਫੁੱਲ 100% ਚਾਰਜ ਹਮੇਸ਼ਾ ਬੈਟਰੀ ਲਾਈਫ ਘੱਟ ਕਰਦਾ। ਹੁਣ ਇਹਦਾ ਡ੍ਰੌਪਬੈਕ ਹੈਗਾ, ਆਈਪੈਡ ਸਿਰਫ 80% ਤੱਕ ਚਾਰਜ ਹੋਊਗਾ। ਕਨਵੀਨੀਅੰਸ ਥੋੜੀ ਘੱਟ ਜੂਗੀ ਆਫ ਕੋਰਸ, ਫਿਰ ਬੈਟਰੀ ਉਨੀ ਘੱਟ ਚੱਲੂਗੀ ਕਿਉਂਕਿ 80% ਚਾਰਜ ਕੀਤਾ ਸੀ। ਬਟ ਜੇ ਲੌਂਗ ਟਰਮ ਬੈਟਰੀ ਹੈਲਥ ਚਲਾਉਣੀ ਹੈ ਨਾ ਤੇ ਫਿਰ ਇਹ ਕਰ ਲਓ, ਫਾਇਦਾ ਹੋ ਜਾਊਗਾ। ਵੀਡੀਓ ਦੇ ਵਿੱਚ ਆਪਾਂ ਬੈਟਰੀ ਲਾਈਫ ਨੂੰ ਐਕਸਟੈਂਡ ਕਰਨ ਬਾਰੇ ਵੀ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਬਟਨਸ ਭੁੱਲ ਜਾਓ, ਜੈਸਚਰਸ ਨੀਚੇ ਤੋਂ ਸਵਾਈਪ ਕਰੋਗੇ ਹੋਮ ਸਕਰੀਨ ਆ ਜਾਊਗੀ, ਇਹ ਸਭ ਨੂੰ ਪਤਾ। ਪਰ ਜੇਕਰ ਬਲੈਕ ਬਾਰ ਤੇ ਤੁਸੀਂ ਲੈਫਟ ਐਂਡ ਰਾਈਟ ਸਵਾਈਪ ਕਰੋਗੇ ਤੇ ਫਿਰ ਐਪ ਸਵਿਚ ਕਰ ਦੋਗੇ। ਜੇ ਇੱਥੇ ਮੈਂ 4 ਫਿੰਗਰ ਪਿੰਚ ਕਰਦਾ ਤੇ ਫਿਰ ਮੈਂ ਕੁਇਕ ਹੋਮ ਸਕਰੀਨ ਤੇ ਆ ਜਾਣਾ। ਜੇ 4 ਫਿੰਗਰ ਪਿੰਚ ਐਂਡ ਹੋਲਡ ਕਰਦਾ ਤੇ ਫਿਰ ਇਹਦੇ ਨਾਲ ਸਾਰੀਆਂ ਪੁਰਾਣੀਆਂ ਐਪਸ ਆ ਜਾਂਦੀਆਂ ਕਿ ਕਿਹੜੀਆਂ ਚੱਲਦੀਆਂ ਪਈਆਂ ਸੀ। ਇਹ 5 ਫਿੰਗਰਸ ਦੇ ਨਾਲ ਵੀ ਕਰ ਸਕਦੇ ਆ। ਇਹ ਜੈਸਚਰਸ ਬਹੁਤ ਸੌਖੇ ਔਨ ਕਰਨੇ। ਸੈਟਿੰਗਸ ਦੇ ਵਿੱਚ ਜਾ ਕੇ ਮਲਟੀਟਾਸਕਿੰਗ ਐਂਡ ਜੈਸਚਰਸ ਦੇ ਵਿੱਚ ਜਾਵਾਂਗੇ। ਇੱਥੇ ਕਾਫੀ ਜ਼ਿਆਦਾ ਆਪਸ਼ਨਸ ਆ। ਇਹ ਵਾਲੇ ਸਾਰੇ ਫੀਚਰਸ ਨੂੰ ਐਕਸਪਲੋਰ ਕਰ ਲਓ, ਇਹਦੇ ਵਿੱਚ ਬਹੁਤ ਜ਼ਿਆਦਾ ਫੀਚਰਸ ਆਉਣਗੇ। ਇਹ ਜੈਸਚਰਸ ਯੂਜ਼ ਕਰੋਗੇ ਤਾਂ ਲੱਗੂਗਾ ਆਈਪੈਡ ਬਟਰ ਸਮੂਥ ਹੋ ਗਿਆ। 4 ਐਂਡ 5 ਫਿੰਗਰਸ ਐਪ ਸਵਿਚਿੰਗ ਦੇ ਵਿੱਚ ਹੈਗਾ, ਉਹ ਤੁਸੀਂ ਆਪਸ਼ਨਸ ਔਨ ਕਰ ਲਓ। ਪ੍ਰੋਡਕਟਿਵਿਟੀ ਜੈਸਚਰਸ ਵਗੈਰਾ ਉਹ ਔਨ ਕਰ ਲਓ। ਜੇ ਤੁਸੀਂ ਸਫਾਰੀ ਦੇ ਵਿੱਚ ਕੁਝ ਸਰਚ ਕਰ ਰਹੇ ਹੋ ਤੇ ਸਾਈਡ ਬਾਈ ਸਾਈਡ ਨੋਟਸ ਲਿਖਣੇ ਆ, ਫਿਰ ਤੁਸੀਂ ਵਿੰਡੋਡ ਐਪਸ ਦਾ ਆਪਸ਼ਨ ਯੂਜ਼ ਕਰਕੇ ਤੁਸੀਂ ਇਹਨੂੰ, ਜੇ ਤੁਸੀਂ ਆਈਪੈਡ OS 26 ਕੀਤਾ ਹੋਇਆ, ਫਿਰ ਇਹਨੂੰ ਬਸ ਇਹਨੂੰ ਰਾਈਟ ਨੂੰ ਇਦਾਂ ਕਰ ਸਕਦੇ ਆ, ਬਿਗਲ ਜਿਹਾ ਕਰਕੇ ਲੈਫਟ ਕਰ ਸਕਦੇ ਆ, ਫਿਰ ਨਾਲ ਕੋਈ ਵੀ ਐਪ ਤੁਸੀਂ ਇੱਥੇ ਓਪਨ ਕਰ ਸਕਦੇ ਆ। ਇੱਕ ਸਾਈਡ ਤੇ ਤੁਸੀਂ ਸਫਾਰੀ ਯੂਜ਼ ਕਰਦੇ ਪਏ, ਦੂਸਰੀ ਸਾਈਡ ਤੇ ਤੁਸੀਂ ਆਪਦੇ ਨੋਟਸ ਲੈ ਰਹੇ ਆ। ਜਿਹੜਾ ਇਹਦੀ ਪਾਰਟੀਸ਼ਨ ਆ ਉਹਦੇ ਵਿੱਚ 3 ਡਾਟਸ ਹੈਗੇ ਆ। 3 ਡਾਟਸ ਤੇ ਕਲਿੱਕ ਕਰਕੇ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਕਿ ਕਿਹੜੀ ਐਪ ਦਾ ਸਾਈਜ਼ ਕਿਹੜਾ ਚਾਹੀਦਾ। ਸਾਈਜ਼ ਮੈਟਰਸ, ਯੂ ਨੋ। ਇਹਦੇ ਨਾਲ ਪ੍ਰੋ ਲੈਵਲ ਪ੍ਰੋਡਕਟਿਵਿਟੀ ਅਨਲੌਕ ਹੋ ਗਈ ਤੁਹਾਡੀ। ਫਿਰ ਫੁੱਲ ਕੀਬੋਰਡ ਕੰਫਰਟੇਬਲ ਆ, ਬਟ ਜੇ ਇੱਕ ਹੱਥ ਨਾਲ ਤੁਸੀਂ ਆਈਪੈਡ ਨੂੰ ਹੋਲਡ ਕੀਤਾ ਹੋਇਆ ਤੇ ਫਿਰ ਟਾਈਪ ਕਰਨਾ ਇੰਪੋਸੀਬਲ ਆ। ਸੋਲੂਸ਼ਨ ਪਿੰਚ ਆਊਟ ਫਲੋਟਿੰਗ ਕੀਬੋਰਡ। ਹੁਣ ਇੱਥੇ ਤੁਹਾਡੇ ਕੋਲੇ ਆਪਸ਼ਨ ਵੈਸੇ ਤਾਂ ਹੈਗਾ ਕਿ ਤੁਸੀਂ ਇੱਥੇ ਹੋਲਡ ਕਰੋਗੇ ਤੇ ਇੱਥੇ ਤੁਹਾਨੂੰ ਆਪਸ਼ਨ ਆ ਜਾਂਦਾ ਜਸਟ ਪਿੰਚ ਆਊਟ ਤੇ ਫਲੋਟਿੰਗ ਕੀਬੋਰਡ ਆ ਗਿਆ। ਹੁਣ ਇੱਕ ਹੱਥ ਨਾਲ ਵੀ ਈਜ਼ੀਲੀ ਟਾਈਪ ਕਰ ਲਓ, ਜਿੱਧਰ ਨੂੰ ਮਰਜ਼ੀ ਇਹ ਵਾਲਾ ਕੀਬੋਰਡ ਲੈ ਜਾਓ, ਸੌਖਾ ਹੋ ਜਾਂਦਾ। ਪਲੱਸ ਇਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਜੈਸਚਰਸ ਵਗੈਰਾ ਆਪਾਂ ਆਪਦੇ ਆਈਫੋਨ ਦੇ ਵਿੱਚ ਯੂਜ਼ ਕਰਦੇ ਹਾਂ, ਉਹ ਚੀਜ਼ਾਂ ਤੁਸੀਂ ਇੱਥੇ ਵੀ ਕਰ ਸਕਦੇ ਆ। ਡਿਸਪਲੇ ਐਂਡ ਬ੍ਰਾਈਟਨੈਸ ਬਹੁਤ ਹੀ ਜ਼ਿਆਦਾ ਨਾਰਮਲ ਚੀਜ਼ਾਂ ਹੈਗੀਆਂ। ਟਰੂ ਟੋਨ ਐਂਬੀਐਂਟ ਲਾਈਟ ਮੈਚ ਕਰਦਾ, ਪਰਫੈਕਟ ਫॉर ਡੇਲੀ ਯੂਜ਼। ਬਟ ਜੇ ਤੁਸੀਂ ਫੋਟੋਜ਼ ਇਲਸਟ੍ਰੇਸ਼ਨਸ ਬਣਾ ਰਹੇ ਹੋ ਤੇ ਫਿਰ ਇਹਨੂੰ ਆਫ ਕਰਨਾ ਨਾ ਭੁੱਲਿਓ ਫॉर ਐਕੂਰੇਟ ਕਲਰਸ। ਨਾਈਟ ਸ਼ਿਫਟ ਵਗੈਰਾ ਵੀ ਔਨ ਕਰ ਸਕਦੇ ਆ, ਬਲੂ ਲਾਈਟ ਕੱਟ ਕਰਨੀ ਆ, ਨੀਂਦ ਬੈਟਰ ਆ ਜਾਊਗੀ। ਇਹ ਚੀਜ਼ ਦਾ ਸਾਰਿਆਂ ਨੂੰ ਪਤਾ। ਬਟ ਹੁਣ ਜਦੋਂ ਤੁਸੀਂ ਨਵਾਂ ਆਈਪੈਡ ਲਿਆ, ਕਈ ਵਾਰੀ ਆਪਾਂ ਬੇਸਿਕ ਚੀਜ਼ਾਂ ਕਰਨੀਆਂ ਭੁੱਲ ਜਾਂਦੇ ਆ। ਸੋ ਕੁਇਕ ਰਿਮਾਈਂਡਰ, ਹੁਣ ਬਾਈ ਡਿਫਾਲਟ 2 ਮਿੰਟ ਦੇ ਵਿੱਚ ਸਕਰੀਨ ਲੌਕ ਹੋ ਜਾਂਦੀ ਆ। ਸੁਪਰ ਅਨੋਇੰਗ। ਸੈਟ ਟੂ 5 to 10 ਮਿੰਟ, ਬਟ ਨੈਵਰ ਸਿਲੈਕਟ ਨੈਵਰ ਔਨ OLED ਸਕਰੀਨਸ। ਹੁਣ ਜੇਕਰ ਤੁਹਾਡੇ ਕੋਲੇ ਆਈਪੈਡ ਪ੍ਰੋ ਆ M4 ਚਿਪ ਤੇ ਫਿਰ ਤੁਹਾਡੇ ਕੋਲੇ OLED ਸਕਰੀਨ ਆ, OLED ਸਕਰੀਨ ਕਦੇ ਵੀ ਜ਼ਿਆਦਾ ਟਾਈਮ ਜਾਂ ਫਿਰ ਨੈਵਰ ਤੇ ਕਦੇ ਨਹੀਂ ਛੱਡਣੀ, ਕਿਉਂਕਿ ਸਕਰੀਨ ਬਰਨ ਹੋ ਜਾਂਦੀ ਆ, ਉਹਦੇ ਨਾਲ ਫਿਰ ਡੈਮੇजेस ਹੋ ਜਾਣਗੇ। ਵੀ ਡੋਨਟ ਵਾਂਟ ਦੈਟ। ਜਿੰਨੀ ਜ਼ਿਆਦਾ ਵਧੀਆ ਲੱਗਦੀ ਹੈ OLED ਸਕਰੀਨ, ਬਟ ਉਹਨੂੰ ਉਹਨਾਂ ਟਾਈਮ ਔਨ ਰੱਖਣਾ ਵੀ ਉਨਾ ਹੀ ਨੁਕਸਾਨਦਾਰ। ਸੋ ਬੈਟਰੀ ਐਂਡ ਸਕਰੀਨ ਨੂੰ ਦੋਨਾਂ ਨੂੰ ਸੇਵ ਕਰੋ। Siri ਦੀਆਂ ਸੈਟਿੰਗਸ, ਹੁਣ ਇਹਦੇ ਨਾਲ ਮਾਈਕ ਵਗੈਰਾ ਹਮੇਸ਼ਾ ਔਨ ਰਹਿੰਦਾ ਜਦੋਂ ਤੁਸੀਂ ਇਹਨੂੰ ਹੇ Siri ਵਗੈਰਾ ਕਹਿ ਕੇ ਬੁਲਾਉਣਾ ਵਰਐਵਰ। ਬੈਟਰੀ ਖਤਮ ਹੁੰਦੀ ਆ, ਸੋ ਬੈਟਰ ਆਪਸ਼ਨ ਹੈਗਾ ਜਾਂ ਤਾਂ ਤੁਸੀਂ ਟੌਪ ਬਟਨ ਨੂੰ ਪ੍ਰੈਸ ਕਰੀ ਰੱਖੋ ਤੇ ਉਹਦੇ ਨਾਲ Siri ਐਕਟੀਵੇਟ ਹੋ ਜੂ, ਜਾਂ ਫਿਰ ਮੇਰੇ ਵਾਂਗੂ ਤੁਸੀਂ ਇਹਨੂੰ ਕੰਪਲੀਟਲੀ ਬੰਦ ਕਰ ਦਿਓ। ਮੈਂ ਆਈਪੈਡ ਤੇ ਬਿਲਕੁਲ ਵੀ Siri ਨੂੰ ਯੂਜ਼ ਨਹੀਂ ਕਰਦਾ ਕਿਉਂਕਿ ਲੋਡ ਹੀ ਨਹੀਂ ਪੈਂਦੀ। ਜੇ ਲੋਡ ਪੈਂਦੀ ਆ ਤੇ ਫੋਨ ਕੋਲੇ ਆ, ਉਹ ਤੇ ਵਰਤੋ, ਬੈਟਰੀ ਸੇਵ ਹੋ ਜੂਗੀ, ਐਕਸੀਡੈਂਟਲ ਟ੍ਰਿਗਰਸ ਵੀ ਖਤਮ ਹੋ ਜਾਣਗੇ। ਫਿਰ ਨੋਟੀਫਿਕੇਸ਼ਨਸ ਦੀ ਗੱਲ ਕਰ ਲਈਏ, ਆਈਪੈਡ ਤੇ ਗੇਮਸ, ਸ਼ਾਪਿੰਗਸ, OTT ਐਪਸ ਵਗੈਰਾ ਨੋਟੀਫਿਕੇਸ਼ਨ ਸਪੈਮ ਆ, ਇਹਨਾਂ ਦੀ ਲੋੜ ਨਹੀਂ ਹੁੰਦੀ। 95% ਦੀ ਜ਼ਰੂਰਤ ਨਹੀਂ ਹੈਗੀ। ਸੈਟਿੰਗਸ ਦੇ ਵਿੱਚ ਜਾ ਕੇ ਨੋਟੀਫਿਕੇਸ਼ਨ ਸਿਰਫ ਇੰਪੋਰਟੈਂਟ ਐਪਸ ਦੀਆਂ ਨੋਟੀਫਿਕੇਸ਼ਨਸ ਰੱਖੋ, ਬਾਕੀ ਸਾਰੀਆਂ ਨੂੰ ਬੰਦ ਕਰ ਦਿਓ, ਕੋਈ ਲੋੜ ਨਹੀਂ ਹੈਗੀ। ਵੈਸੇ ਵੀ ਉਹ ਸਾਰੀਆਂ ਦੀਆਂ ਸਾਰੀਆਂ ਨੋਟੀਫਿਕੇਸ਼ਨਸ ਤੁਹਾਡੇ ਫੋਨ ਤੇ ਆ ਹੀ ਰਹੀਆਂ ਵੈਸੇ ਵੀ, ਸੋ ਦੋ ਜਗ੍ਹਾ ਤੇ ਕਾਹਤੋਂ ਇੱਕ ਚੀਜ਼ ਡਿਸਾਈਡ ਕਰ ਲਓ, ਭਲਾ ਆਪਦੇ ਫੋਨ ਤੇ ਬੰਦ ਕਰ ਲਓ, ਭਲਾ ਆਪਦੇ ਆਈਪੈਡ ਤੇ। ਬੈਟਰੀ ਦੋਨਾਂ ਦੇ ਵਿੱਚੋਂ ਇੱਕ ਜਗ੍ਹਾ ਤੇ ਤਾਂ ਡੈਫੀਨਿਟਲੀ ਸੇਵ ਹੋਊਗੀ। ਬਾਕੀ ਆਪਦੇ ਆਈਫੋਨ ਦੇ ਉੱਤੇ ਵੀ ਜਿਹੜੀਆਂ ਐਪਸ ਤੁਸੀਂ ਬਹੁਤ ਘੱਟ ਯੂਜ਼ ਕਰਦੇ ਆ, ਉਹ ਵਾਲੀਆਂ ਐਪਸ ਦੀ ਨੋਟੀਫਿਕੇਸ਼ਨ ਬੰਦ ਕਰ ਦਿਓ, ਕਿਉਂਕਿ ਤੁਹਾਨੂੰ ਵੈਸੇ ਵੀ ਪਤਾ ਹੀ ਆ ਕਿ ਉਹ ਨਹੀਂ ਚਾਹੀਦੀਆਂ। ਬੰਦ ਕਰ ਦਿਓ। ਫੋਨ ਦੀ ਬੈਟਰੀ, ਆਈਪੈਡ ਦੀ ਬੈਟਰੀ, ਦੋਨਾਂ ਦੀ ਬੈਟਰੀ ਬਚਾਓ। ਯੂ ਨੋ, ਬੈਟਰੀ ਪਲੱਸ ਫੋਕਸ ਦੋਨੇ ਸੇਵ ਹੋ ਗਏ। ਹੁਣ ਜਦੋਂ ਆਪਾਂ ਐਪਸ ਦੀ ਗੱਲ ਕਰਦੇ ਪਏ ਆ, ਬੈਕਗ੍ਰਾਉਂਡ ਐਪ ਰੀਫਰੈਸ਼, ਜਿਹੜੀਆਂ ਐਪਸ ਤੁਸੀਂ ਨਹੀਂ ਯੂਜ਼ ਕਰਦੇ, ਜਦੋਂ ਸਿਰਫ ਤੁਸੀਂ ਉਹ ਐਪ ਖੋਲਣੀ ਆ ਉਦੋਂ ਤੁਹਾਨੂੰ ਉਹਦਾ ਕੰਮ ਹੈਗਾ, ਵਰਨਾ ਤੁਹਾਨੂੰ ਕੋਈ ਕੰਮ ਨਹੀਂ। ਬੈਕਗ੍ਰਾਉਂਡ ਐਪ ਰੀਫਰੈਸ਼ ਬੰਦ ਕਰ ਦਿਓ, ਗੇਮਾਂ ਦੇ ਬੰਦ ਕਰ ਦਿਓ, ਫੂਡ ਵਾਲੀਆਂ ਐਪਸ ਵਗੈਰਾ ਹੈਗੀਆਂ ਉਹਨਾਂ ਦੀਆਂ ਬੰਦ ਕਰ ਦਿਓ। ਬਾਕੀ ਹੋਰ ਕੋਈ ਐਪਸ ਹੈਗੀਆਂ ਬੈਕਗ੍ਰਾਉਂਡ ਰੀਫਰੈਸ਼, ਉਹਨਾਂ ਦਾ ਬੰਦ ਕਰ ਦਿਓ, ਨਹੀਂ ਚਾਹੀਦੀਆਂ। ਬੈਟਰੀ ਤੁਹਾਡੇ ਫੋਨ ਐਂਡ ਆਈਪੈਡ
ਦੋਨਾਂ ਤੇ ਸੇਵ ਹੋ ਜੂਗੀ। ਤੁਸੀਂ ਡਰਾਸਟਿਕ ਡਿਫਰੈਂਸ ਦੇਖੋਗੇ 100% ਵਾਲੀ ਗੱਲ ਕਹਿਣਾ ਮੈਂ। ਪਰ ਇੱਕ ਵਾਰੀ ਬੰਦ ਕਰਕੇ ਦੇਖਿਓ ਬੈਕਗ੍ਰਾਉਂਡ ਐਪ ਰੀਫਰੈਸ਼, ਸਾਰੀਆਂ ਐਪਸ ਦਾ ਨਾ ਕਰੋ, ਜਿਹੜੀਆਂ ਐਪਸ ਤੁਹਾਨੂੰ ਜ਼ਰੂਰੀ ਆ ਜਿਵੇਂ ਈਮੇਲ ਵਗੈਰਾ ਵਾਲੀਆਂ ਹੋ ਗਈਆਂ, ਜੀਮੇਲ, ਮੇਲ, WhatsApp ਆਫ ਕੋਰਸ, ਜਾਂ ਫਿਰ ਹੋਰ ਕੋਈ ਐਪ ਹੈਗੀ ਹੈ ਜਿਹੜੀ ਤੁਹਾਨੂੰ ਇੰਪੋਰਟੈਂਟ ਆ, ਉਹ ਚੀਜ਼ ਰੱਖੋ, ਬਾਕੀਆਂ ਦੀ ਬੰਦ ਕਰ ਦਿਓ, ਨਹੀਂ ਚਾਹੀਦੀਆਂ, ਫਾਲਤੂ ਦੀ ਬੈਟਰੀ ਉਹ ਖਾ ਰਹੀਆਂ। ਹੁਣ ਜੇ ਐਪਲ ਪੈਨਸਿਲ ਦੀ ਗੱਲ ਕਰ ਲਈਏ ਤੇ ਫਿਰ ਇਹਦੇ ਵਿੱਚ ਆਪਣੇ ਕੋਲੇ ਸਕ੍ਰਿਬਲ ਦਾ ਆਪਸ਼ਨ ਆਉਂਦਾ, ਜੇ ਤੁਹਾਨੂੰ ਨਹੀਂ ਪਤਾ ਸੀਗਾ। ਹੁਣ ਨਵਾਂ ਆਈਪੈਡ ਆ, ਆਫ ਕੋਰਸ ਨਹੀਂ ਪਤਾ ਹੋਊਗਾ। ਇਹਦੇ ਵਿੱਚ ਆਪਣੇ ਕੋਲੇ ਆਪਸ਼ਨ ਆਪਦੀ ਹੈਂਡ ਰਾਈਟਿੰਗ ਨੂੰ ਡਾਇਰੈਕਟਲੀ ਟੈਕਸਟ ਦੇ ਵਿੱਚ ਕਨਵਰਟ ਕਰਨਾ। ਹੁਣ ਆਈ ਨੋ ਆਪਾਂ ਟੈਕਸਟ ਹੀ ਲਿਖ ਰਹੇ ਹਾਂ, ਬਟ ਸਟਿਲ ਐਕਚੁਅਲ ਦੇ ਵਿੱਚ ਪ੍ਰੋਪਰ ਟੈਕਸਟ ਹੋ ਜਾਂਦਾ। ਨਾਲ ਇਹਦੇ ਵਿੱਚ ਨੋਟਸ ਵੀ ਫਾਸਟ ਹੋ ਜਾਣਗੇ, ਸਰਚ ਕਰਨਾ ਵੀ ਫਾਸਟ ਹੋ ਜਾਊਗਾ, ਕਿਉਂਕਿ ਹੈਂਡ ਰਿਟਨ ਨੋਟਸ ਤੁਸੀਂ ਸਰਚ ਕਰਨਾ ਥੋੜਾ ਡਿਫਿਕਲਟ ਹੋ ਜਾਊਗਾ। ਪਲੱਸ ਮੇਰੇ ਲਈ ਪ੍ਰੋਡਕਟਿਵਿਟੀ ਬੀਸਟ ਬਣ ਜਾਂਦਾ। ਤੇ ਨਾਲ ਫਿਰ ਇਹਦੇ ਵਿੱਚ ਇੱਕ ਬੋਨਸ ਵੀ ਆ ਕਿ ਜੇ ਤੁਹਾਡੇ ਕੋਲੇ M ਚਿਪਸੈਟ ਦਾ ਕੋਈ ਆਈਪੈਡ ਹੈਗਾ ਤੇ ਫਿਰ ਤੁਹਾਡੇ ਕੋਲੇ ਜਿੱਥੇ ਵੀ ਤੁਸੀਂ ਯੂਜ਼ ਕਰਦੇ ਪਏ ਆ ਉਹਦੇ ਵਿੱਚ ਆਪਸ਼ਨ ਆ ਜਾਊਗਾ ਆਟੋ ਰਿਫਾਈਨ ਹੈਂਡ ਰਾਈਟਿੰਗ। ਜੋ ਵੀ ਲਿਖੋਗੇ ਇਹਨੇ ਆਟੋਮੈਟਿਕਲੀ ਉਹਨੂੰ ਵਧੀਆ ਤਰੀਕੇ ਨਾਲ ਲਿਖਣਾ ਸ਼ੁਰੂ ਕਰ ਦੇਣਾ। ਇਟਸ ਪ੍ਰੀਟੀ ਗੁੱਡ। ਜੇਕਰ ਤੁਸੀਂ ਆਪਦੇ ਲੈਟਰਸ ਨੂੰ ਵਧੀਆ ਤਰੀਕੇ ਨਾਲ ਟਾਈਪ ਕਰਦੇ ਆ ਤੇ ਫਿਰ ਇਹਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਕੀ ਲਿਖ ਰਹੇ ਆ। ਇਹਨੇ ਥੋੜੇ ਨੀਟ ਕਰ ਦੇਣਾ, ਨੋਟ ਟੇਕਿੰਗ ਵਗੈਰਾ ਸੌਖੀ ਹੋ ਜਾਂਦੀ ਹੈ। ਬਾਅਦ ਦੇ ਵਿੱਚ ਨੋਟਸ ਪੜ੍ਹਨੇ ਸੌਖੇ ਹੁੰਦੇ, ਨੋਟਸ ਲੈਣ ਦਾ ਫਾਇਦਾ ਹੀ ਕਿ ਜੇ ਬਾਅਦ ਚ ਪੜ੍ਹਨੇ ਨਹੀਂ ਤਾਂ ਕਿ ਨਹੀਂ। ਕਸਟਮਾਈਜ਼ੇਸ਼ਨਸ ਐਂਡ ਵਿਜਟਸ ਵਗੈਰਾ ਐਡ ਕਰ ਲਓ। ਆਫ ਕੋਰਸ ਇਹ ਤੁਹਾਡਾ ਆਈਪੈਡ ਹੀ ਆ। ਡੌਕ ਦੇ ਵਿੱਚ ਸਿਰਫ ਆਪਦੀਆਂ ਟੌਪ ਐਪਸ ਰੱਖੋ, ਜਿਹੜੀ ਆਈਪੈਡ ਦੀ ਫੀਲ ਆ ਉਹ ਕਸਟਮਾਈਜ਼ ਕਰ ਦਿਓ ਤਾਂ ਕਿ ਉਹ ਤੁਹਾਡਾ এনवायरमेंट ਹੈਗਾ ਨਾ ਜਿਹੜਾ ਉਹ ਤੁਹਾਨੂੰ ਵਧੀਆ ਲੱਗੇ, ਸੂਦਿੰਗ ਲੱਗੇ, ਕਿਉਂਕਿ ਉਹਦੇ ਨਾਲ ਕੰਮ ਕਰਨ ਦਾ ਜੀ ਕਰੂਗਾ, ਪ੍ਰੋਡਕਟਿਵਿਟੀ ਵਗੈਰਾ ਵਧੂਗੀ। ਜੇਕਰ ਬਾਕੀ ਪ੍ਰੋਡਕਟਿਵਿਟੀ ਦੀ ਗੱਲ ਆਉਂਦੀ ਆ, ਤੁਹਾਨੂੰ ਥੋੜੀਆਂ ਇਹ ਦੇਖਣਾ ਕਿ ਮੈਂ ਕਿਹੜੀਆਂ ਐਪਸ ਵਗੈਰਾ ਯੂਜ਼ ਕਰਦਾ ਆਪਦੀ ਪ੍ਰੋਡਕਟਿਵਿਟੀ ਵਾਸਤੇ। ਕਮੈਂਟਾਂ ਦੇ ਵਿੱਚ ਦੱਸਿਓ, ਆਪਾਂ ਉਹ ਚੀਜ਼ ਵੀ ਲੈ ਕੇ ਆਵਾਂਗੇ। ਬਈ ਇਹ 10 ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਆ ਜਦੋਂ ਤੁਸੀਂ ਨਿਊ ਆਈਪੈਡ ਬਾਏ ਕਰਦੇ ਆ ਤੇ ਫਿਰ ਉਹਦੇ ਵਿੱਚ ਆਪਦੇ ਆਈਪੈਡ ਐਕਸਪੀਰੀਅੰਸ ਨੂੰ ਨੈਕਸਟ ਲੈਵਲ ਤੇ ਜੇ ਲੈ ਕੇ ਜਾਣਾ, ਇਹ ਚੀਜ਼ ਜ਼ਰੂਰ ਕਰਿਓ। ਤੇ ਬਾਕੀ ਮੈਨੂੰ ਫਿਰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਸੀਂ ਸਭ ਤੋਂ ਪਹਿਲੀ ਸੈਟਿੰਗ ਕਿਹੜੀ ਚੇਂਜ ਕੀਤੀ ਆ, ਤੇ ਹੋਰ ਵੀ ਆਈਪੈਡ ਹੈਕਸ ਐਂਡ ਟ੍ਰਿਕਸ ਬਾਰੇ ਜੇ ਤੁਸੀਂ ਦੇਖਣਾ ਚਾਹੁੰਦੇ ਆ, ਲਾਈਕ ਐਂਡ ਸਬਸਕ੍ਰਾਈਬ ਕਰ ਦਿਓ। ਫਿਰ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਨਾਲੇ ਐਪਸ ਵਗੈਰਾ ਮੈਂ ਕਾਫੀ ਜ਼ਿਆਦਾ ਯੂਜ਼ ਕਰਦਾ, ਕਿਸ ਤਰੀਕੇ ਨਾਲ ਪ੍ਰੋਡਕਟਿਵਿਟੀ ਹੈਗੀ ਆ ਕਰਦੇ ਆ। ਆਈ ਨੋ ਮੈਂ ਅੱਗੇ ਵੀ ਇੱਕ ਵਾਰੀ ਕਹੀ ਆ ਗੱਲ, ਪਰ ਫਿਰ ਦੁਬਾਰਾ ਫੇਰ ਕਹਿ ਰਿਹਾ, ਯਾਦ ਕਰਾ ਰਿਹਾ। ਕਮੈਂਟਾਂ ਦੇ ਵਿੱਚ ਦੱਸਿਓ, ਆਪਾਂ ਉਹਦੇ ਬਾਰੇ ਵੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਕਿ ਮੈਂ ਆਪਦੇ ਆਈਪੈਡਸ ਵਗੈਰਾ ਨੂੰ ਕਿਸ ਹਿਸਾਬ ਨਾਲ ਯੂਜ਼ ਕਰਦਾ, ਕਿਸ ਹਿਸਾਬ ਨਾਲ ਇਹਨਾਂ ਨੂੰ ਪ੍ਰੋਡਕਟਿਵਿਟੀ ਬੀਸਟ ਬਣਾਇਆ ਜਾਂਦਾ। ਸਿਰਫ ਇਹ ਨੈਟਫਲਿਕਸ ਵਗੈਰਾ ਦੇਖਣ ਨੂੰ ਥੋੜ੍ਹਾ, ਹਾਂ ਠੀਕ ਆ ਸਕਰੀਨ ਵਗੈਰਾ ਕਾਫੀ ਵਧੀਆ, ਬਟ ਇਹਦਾ ਮਤਲਬ ਇਹ ਥੋੜ੍ਹਾ ਕਿ ਸਿਰਫ ਇਹ ਵੀਡੀਓਜ਼ ਦੇਖਣ ਨੂੰ ਹੀ ਆ ਭਾਈ। ਚੰਗਾ।